हेलो जी, सत श्री अकाल सारिआं नूं। तुहाडा स्वागत है जी अपने तुहाडे चैनल डायमंड ब्रदर्स ते। अज आपां चले आ दरबार साहब दर्शन करन। श्री गुरु रामदास साहिब जी दा जन्म दिहाड़ा आ ते आपां दर्शन करन चले आ सारी फैमिली। भैण आ मेरी, मम्मी आ, ते आ निक्का भरा, ते आ साडी धर्म पत्नी। ते आपां चले आ दर्शन करन ते तुहानूं वी कराउने आ सारिआं नूं। ते दस्यो किदां दा लगा व्लॉग, सारे एंड तक वेखियो जरूर। बाकी तुहानूं जाके दर्शन कराउने सारे अगे। ये आपां हुण जाने पए आ, चलो जी अंबरसर आपां पहुंच गए आ। ते ट्रैफिक इत्थे बहुत आ वैसे लाया हिसाब ते, आपां जाने विचों विचों। गड्डी नहीं लगदी पार्किंग च, अज पता नहीं गड्डी पार्किंग च लगदी कि नहीं, ओह वी तुहानूं विखावांगे। पता नहीं कित्थे लाउणी पैणी आ। चेक करो, लोकी आ करो चेक, काले काले चेक करो। लंघन थोड़ी देनी गड्डी इन्होंने, इन्हू कड लो। ये हाल है इतने, मैं लाया हिसाब, लोगों नहीं पता लगता। आ लो, आ सोना मुंडा। चलो बाकी तुहानू अगे जा कराने दर्शन। अमृतसर पहुंच गए हैं ते फिर अगे जाके तुहानू खोने जो माहौल चल पाता। अमृतसर चेक करो, लाइटा नूटा लगिया। मेरे ख्याल ना वाल्मीकि जी का जन्म दिहाड़ा, जन्म दिहाड़ा है। नहीं, ये वाल्मीकि का, हाँ वाल्मीकि का जन्म, जिदा जन्मदिन ही है मेरे ख्याल। हाँ प्रकाश उत्सव ओही है। बहुत सोहना सजाया वैसे दरबार अमृतसर, सोहना सजाया। सारे धर्म का सत्कार करो, बस ये भी किसी नु माड़ा ना कहो, वधिया रहो सारे। बहुत सोहना लगा है। मम्मी चेक करो किन्ना वधिया ना, सही भी दसो महाराज कुछ। ओ हां जी, अपनी राय दो दो, अपनी राय। वधिया वा, वधिया वा, बहुत वधिया। बस स्टैंड भी पूरा सजाया वा। बस स्टैंड अंदर मेनू नहीं पता की आ, मेरा इथे भी कोई गुरामदास जी दा ना काम सारा सजिया वा। लाइटां भी पूरी लगी आ गुरामदास जी बड़े। अमिताभ बच्चन ना तेरा, अमिताभ बच्चन लो भी। पार्किंग च आप नहीं जा सकते क्योंकि पार्किंग इस टाइम है पूरी फुल, दूर दूर तक गड्डिया। चलो जाने अगे फिर वेहने जाके की आ लगती के नहीं लगता, तो सही आ। बाकी बन जू गल थोड़ी बहुत, टाइम लगूगा पर पार्किंग लग जाए गड्डी। आप गए लैन तो बहुत लंबी आ, बहुत लंबी लैन। कोई गल नहीं, चल तू सारे दे नाल ही है जिते सारे। चलो मम्मी अड्डी सियाणी आ। असीं ते गुरु रामदास साहिब दे जन्मदिन ते आए आ, ते होर कौन कौन इत्थे आउंदे अज। वैसे लाइव नहीं है उदा पुछता पा कि शनि यार जा दो तरीक नो, तरीक ग्यारह तरीक दो मैं ग्यारह दिन गुरामदास जी ग्यारह तरीक। चलो बाकी ना चाहे आप फसे पे ए टाइम, इतने कोई कह भी नहीं सकते, रश बहुत ज्यादा आ। हौली हौली पार्किंग जाती, मेनू तो लगता गड्डी मोड़नी पैनी इतो, शहीदा साहब वाल आनी पैनी है ना। हूं आप पहुंच गए सुल्तान मिंट रोड, दरबार साहब वालों जान दा उधरों पार्किंग च गड्डी लावांगे आपां शहीदा साहब दी पार्किंग च। ते नहीं मत्था शहीदा साहब बाद च टेकदे आ, पहले दरबार साहब जांदे आ। दरबार साहब हुण आपां जावांगे तुर के, तुर के वखरा मजा जान दा क्योंकि संगत बहुत हुंदी राज। रामसर रोड थानी आप जावे मजे मजे, सारा परिवार, रश भी बहुत आ। चलो बाकी तुम शहीदा साहब दर्शन भी करा देने बारहों, पर अंदर आए जाना नहीं, फिर आके आप अंदर जावे फिर रात को हाजरी भरेंगे इतने भी। ऐतवार की हाजरी अं भरनी होंगी है, तो आप सवेरे मनेरे जे भर लेनी है। बस तकरीबन तकरीबन पहुंच गए हैं, आ गया शहीदा साहब, सामने शहीदा साहब की सराह आ।
ਇੱਥੇ ਦੂਰੋਂ ਸੰਗਤ ਆਉਂਦੀ ਜਿਹੜੀ ਉਹ ਕਮਰੇ ਲੈ ਸਕਦੀ ਆਪਣੇ ਆ ਕੇ ਗੱਲਬਾਤ ਕਰਕੇ। ਹੁਣ ਆਪਾਂ ਇੱਥੇ ਪਾਰਕਿੰਗ 'ਚ ਵੇਚਦੇ ਹਾਂ, ਜਗ੍ਹਾ ਮਿਲ ਜੇ ਅਤੇ ਲੱਗ ਜਾਣੀ ਮੇਰੇ ਖਿਆਲ ਨਾਲ। ਵਧੀਆ ਮਜ਼ਾ ਆਉਂਦਾ, ਸੰਗਤ ਜ਼ਿਆਦਾ ਹੁੰਦੀ ਜਦੋਂ ਮਜ਼ਾ ਵੀ ਆਉਂਦਾ ਵਾ। ਕਿਹੜੀ? ਉਹ ਸਰਾਂ ਸਾਹਮਣੇ। ਇਹ ਤੇ ਕਮਰੇ ਉਹਨਾਂ ਦੇ ਜਿਹੜੇ ਬਣ ਗਈ ਗੱਲ ਜੀ, ਮਿਲ ਗਈ ਪਰਚੀ, ਲੱਗ ਗਈ ਪਾਰਕਿੰਗ 'ਚ ਆਪਣੀ ਗੱਡੀ। ਹੁਣ ਜਗ੍ਹਾ ਵੇਖੀਏ, ਜਗ੍ਹਾ ਵੇਖ ਕੇ ਤੇ ਫਿਰ ਆਪਾਂ ਗੱਡੀ ਲਾਈਏ ਕਿਤੇ, ਕਿਤੇ ਨਾ ਕਿਤੇ ਮਿਲ ਹੀ ਜਾਊ। ਚਲੋ ਜੀ, ਸੁਖਮਨ ਦਾ ਲੈਫਟ ਸਾਈਡ ਲੈ ਲਓ, ਆਪਾਂ ਘੁਮਾਤੀ ਗੱਡੀ ਇੱਧਰ। ਇੱਧਰ ਆਪਾਂ ਵੇਹਨੇ ਗੱਡੀ ਕਿਤੇ, ਉਹ ਸਾਹਮਣੇ ਲਾਉਣੀ ਪੈਣੀ ਕਿਤੇ, ਕੋਈ ਗੱਲ ਨੀ ਲੱਭ ਲੈਂਦੇ ਹਾਂ। ਹਾਂਜੀ, ਤੇ ਗੱਡੀ ਆਪਣੀ ਲੱਗ ਗਈ ਪਾਰਕਿੰਗ 'ਚ ਤੇ ਆਪਾਂ ਹੁਣ ਚੱਲੇ ਹਾਂ ਬਸ ਦਰਬਾਰ ਸਾਹਿਬ। ਇਹ ਆਪਣਾ ਨਿੱਕਾ ਸ਼ਦਾਈ, ਰਸਤੇ ਵੀ ਤੁਹਾਨੂੰ ਸਾਰਾ ਵਿਖਾਉਂਦੇ ਆ ਕੀ ਮਾਹੌਲ ਚਾਲ ਆ। ਤੇ ਕਹਿੰਦੇ ਆਪਾਂ ਹੁਣ ਹੈਗੇ ਆ ਰਾਮਸਰ ਰੋਡ ਤੇ, ਇਹਦੇ ਘਰ ਦੇ ਬੰਦੇ ਤੋਂ ਸਮਾਨ ਲੈਣਾ ਤੇ ਆ ਪਰਸ ਭੈਣ ਦੀ ਕੁੜੀ ਵਾਸਤੇ, ਕਹਿੰਦੇ ਆ ਕਿ ਛੋਟੇ ਲੈ ਲਈਏ। ਤੇ ਇਹਨਾਂ ਨੇ ਲਿਆ ਨੀ ਕੁਛ, ਵੇਖਣੀ ਆਏ ਆ ਬਸ, ਵੇਖ ਵੇਖ ਇਹਨਾਂ ਨੇ ਚੱਲ ਜਾਣਾ ਆ। ਇਹ ਹੈਗਾ ਮਾਰਕੀਟ ਇਸ ਟਾਈਮ ਤੇ ਭਾਰੀ ਰਸ਼ ਨੀ ਹੈਗਾ ਇੰਨਾ, ਨਹੀਂ ਤੇ ਰਸ਼ ਬਹੁਤ, ਮੈਂ ਕੰਘਾ ਲੈਣਾ ਵਾ ਸੰਗਤ ਹੈ ਨੀ ਜਿੰਨੀ, ਇਹ ਕਹਿੰਦੇ ਕਿ ਸੰਗਤ ਬੜੀ ਆ। ਸ਼ਨੀਵਾਰ ਕਰਕੇ ਹੋਣੀ ਚਾਹੀਦੀ ਦਰਬਾਰ ਸਾਹਿਬ। ਹਾਂਜੀ, ਤੇ ਪਹੁੰਚ ਗਏ ਆਪਾਂ ਦਰਬਾਰ ਸਾਹਿਬ, ਐਂਟਰ ਕਰ ਗਏ ਆ, ਐਂਟਰ ਕਰ ਗਏ ਅੰਦਰ ਦਰਬਾਰ ਸਾਹਿਬ ਦੇ। ਹੁਣ ਦਰਸ਼ਨ ਮੇਲੇ ਕਰਾਂਗੇ, ਪਰਿਕਰਮਾ ਕਰਾਂਗੇ, ਫਿਰ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਸਾਰਾ ਕੁਝ, ਅੰਦਰ ਸਤਖੰਡ ਵੀ ਜਾਵਾਂਗੇ ਆਪਾਂ, ਸਾਰੇ ਪੰਨੇ ਜਾ ਕੇ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ। ਅੱਜ ਇਹ ਪਹੁੰਚ ਗਏ ਆਪਾਂ ਬਾਬਾ ਟੱਲ, ਬਾਬਾ ਟੱਲ ਗੁਰਦੁਆਰਾ, ਬਾਬਾ ਟੱਲ ਆ, ਠੀਕ ਆ। ਆਪਾਂ ਪਹੁੰਚ ਗਏ ਇੱਥੇ, ਮਹਾਰਾਜ ਕਿਰਪਾ ਕਰੇ ਅੱਗੇ ਜਾ ਕੇ ਆਪਾਂ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ। ਹੁਣ ਰਸ਼ ਅਜੇ ਉਦੋਂ ਦਾ ਹੈ ਨਹੀਂ, ਰਸ਼ ਵੈ ਇੰਨਾ ਹਲੇ ਹੋਣ ਦਿਆ, ਐਵੇਂ ਕਹਿੰਦੇ ਵੈ ਨਾ, ਹਲੇ ਰਸ਼ ਬਹੁਤ ਜ਼ਿਆਦਾ ਹੋਣਾ, ਹਲੇ ਸੰਗਤਾਂ ਆਉਂਦੀਆਂ ਪਈਆਂ। ਹੁਣ ਆਪਾਂ ਪਹੁੰਚ ਗਏ ਆਟਮ ਗੁਰੂਘਰ ਅੰਦਰ ਤੇ ਸੰਗਤ, ਮੈਂ ਕਹਿੰਦਾ ਠਾਠਾ ਮਾਰਦਾ ਜੋ ਰਿਹਾ ਸੰਗਤ ਦਾ, ਸਾਰੇ ਪੰਨੇ ਇੱਥੇ। ਆਪਾਂ ਹੁਣ ਅੰਦਰ ਜਾ ਕੇ ਪਹਿਲਾਂ ਕਹਿੰਦੇ ਕਿ ਪ੍ਰਸ਼ਾਦਾ ਛਕਣਾ ਵਾ, ਪ੍ਰਸ਼ਾਦਾ ਛਕ ਕੇ ਫਿਰ ਆਪਾਂ ਅੰਦਰ ਜਾਵਾਂਗੇ, ਅੰਦਰ ਜਾ ਕੇ ਤੇ ਫਿਰ ਕਰਾਉਣੇ ਦਰਸ਼ਨ, ਇਸ਼ਨਾਨ ਕਰਾਂਗੇ, ਪਰਿਕਰਮਾ ਕਰਕੇ ਇਸ਼ਨਾਨ ਕਰਕੇ ਅੰਦਰ ਦਰਸ਼ਨ ਮੇਲੇ ਕਰਕੇ ਤੇ ਫਿਰ ਆਪਾਂ ਜਾਵਾਂਗੇ ਸ਼ਹੀਦਾਂ ਸਾਹਿਬ। ਥੋੜ੍ਹਾ ਚਿਰ ਇੱਥੇ ਵੀ ਬਹਾਂਗੇ ਆਪਾਂ, ਗੁਰੂ ਘਰ ਹਾਜ਼ਰੀ ਦਵਾਵਾਂਗੇ ਬਹਿ ਕੇ, ਪਰ ਸੰਗਤ ਅਸੀਂ ਪਿੱਛੇ ਤਾਂ ਕਹਿੰਦੇ ਸੰਗਤ ਹੈ ਨਹੀਂ ਆ, ਇੱਥੇ ਸੰਗਤ ਬਹੁਤ ਆ। ਮੈਂ ਕਹਿੰਦਾ ਸੰਗਤ ਪੂਰਾ ਵਾਹਿਗੁਰੂ ਜੀ। ਇਹ ਬੇਰੀ ਬਾਬਾ ਬੁੱਢਾ ਸਾਹਿਬ ਦੀ ਆ, ਪੁਰਾਤਨ ਬੇਰੀ ਆ ਜੀ, ਅਤੇ ਤੁਹਾਨੂੰ ਅੱਗੋਂ ਦਰਸ਼ਨ ਕਰਾਉਂਦੇ ਅੱਗੇ ਜਾ ਕੇ, ਚਲੋ ਸਾਰੇ ਦਰਸ਼ਨ। ਇੱਥੇ ਇਤਿਹਾਸ ਲਿਖਿਆ ਹੈ ਸਾਰਾ ਬਾਬਾ ਬੁੱਢਾ ਸਾਹਿਬ ਜੀ ਦਾ।
ਮੱਥਾ ਟੇਕ ਕੇ ਨਿਕਲਣੇ ਹੁਣੇ ਵਾਪਸ ਦਰਬਾਰ ਸਾਹਿਬ ਤੋਂ। ਤੇ ਸੰਗਤ ਇੰਨੀ ਜ਼ਿਆਦਾ ਸੀ ਨਾ ਜੀ, ਤੁਸੀਂ ਵਲੌਗ ਬਣਾਉਂਦਾ ਉੱਥੇ ਟਾਈਮ ਤੱਕ ਨਹੀਂ ਮਿਲਿਆ, ਫੋਨ ਨਿਕਲਿਆ ਹੀ ਨਹੀਂ ਬਾਹਰ, ਬਹੁਤ ਜ਼ਿਆਦਾ ਸੰਗਤ ਹੈ ਉੱਥੇ। ਇਸ ਕਰਕੇ ਆਪਾਂ ਵਲੌਗ ਉੱਥੇ ਬਣਾ ਹੀ ਨਹੀਂ ਸਕੇ। ਹੁਣ ਆਪਾਂ ਜਾਂਦੇ ਪਏ ਸ਼ਹੀਦਾਂ ਸਾਹਿਬ, ਸ਼ਹੀਦਾਂ ਸਾਹਿਬ ਜਾਂਦੇ ਹਾਂ, ਸ਼ਹੀਦਾਂ ਸਾਹਿਬ ਜਾ ਕੇ ਮੱਥਾ ਟੇਕਾਂਗੇ, ਦਰਸ਼ਨ ਮੇਲੇ ਕਰਾਂਗੇ ਉੱਥੇ, ਤੇ ਫਿਰ ਚਾਲੇ ਪਾਵਾਂਗੇ ਆਪਾਂ ਫਿਰ ਵਾਪਸ ਬਟਾਲੇ। ਬਾਕੀ ਤਾਂ ਸ਼ਹੀਦਾਂ ਸਾਹਿਬ ਜਾ ਕੇ ਹੁਣ ਸ਼ਹੀਦਾਂ ਸਾਹਿਬ ਦਰਸ਼ਨ ਕਰਾਵਾਂਗੇ ਤੁਹਾਨੂੰ। ਇਹ ਜੀ ਆਪਾਂ ਹੁਣ ਜਾਂਦੇ ਪਏ ਹਾਂ ਸ਼ਹੀਦਾਂ ਸਾਹਿਬ, ਤੁਹਾਨੂੰ ਰਾਜ ਬੇਰਪੁੜੀ ਵਾਲਾ ਨਾ ਜਿਹੜਾ ਇਹ ਜਿਹੜਾ ਸ਼ਹੀਦਾਂ ਸਾਹਿਬ ਰਾਮਸਰ ਰੋਡ ਤੋਂ ਸਿੱਧਾ ਆਈਏ। ਹਾਂਜੀ, ਅਤੇ ਅਸੀਂ ਆ ਗਏ ਫਿਰ ਵਾਪਸ ਸ਼ਹੀਦਾਂ ਸਾਹਿਬ ਵੱਲ, ਅਤੇ ਹੁਣ ਸ਼ਹੀਦਾਂ ਸਾਹਿਬ ਮੱਥਾ ਟੇਕਣਾ, ਮੱਥਾ ਟੇਕ ਕੇ ਅਤੇ ਫਿਰ ਚੱਲੀਏ ਘਰ ਨੂੰ। ਬਹੁਤ ਥੱਕ ਗਏ ਹਾਂ, ਬਹੁਤ ਤੁਰਿਆ ਵੈ, ਤੁਰਿਆ ਬਹੁਤ, ਮੈਂ ਬਹੁਤ ਇਹ ਤੁਰਿਆ ਬਹੁਤ ਜ਼ਿਆਦਾ, ਮੈਂ ਨਾ 4-5 ਕਿਲੋਮੀਟਰ ਇਕੱਲਾ ਹੀ ਤੁਰਿਆ ਵਾ। ਹੁਣ ਆਪਾਂ ਦੱਸਾਂਗੇ ਤੁਹਾਨੂੰ ਅੱਗੇ ਦੀਆਂ ਕੀ ਕਹਿੰਦੇ ਆ। ਚੱਲ ਅੰਦਰ, ਆਪਾਂ ਜਾਂਦੇ ਪਏ ਹਾਂ ਘਰ ਬਟਾਲੇ ਨੂੰ ਵਾਪਸ, ਤੇ ਆਪਣਾ ਵਲੌਗ ਇੱਥੇ ਹੁੰਦਾ ਐਂਡ, ਤੇ ਬਾਕੀ ਤੁਸੀਂ ਸਾਰੇ ਜਣੇ ਵੇਖ ਕੇ ਦੱਸਿਓ ਵਲੌਗ ਕਿੱਦਾਂ ਦਾ ਲੱਗਿਆ ਆ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਅਤੇ ਬਾਕੀ ਵਲੌਗ ਵਧੀਆ ਲੱਗੇ ਅਤੇ ਸ਼ੇਅਰ ਵੀ ਕਰ ਦਿਓ। ਤੁਸੀਂ ਦੱਸਿਓ ਕਮੈਂਟ ਕਰਕੇ ਜ਼ਰੂਰ ਕਿ ਕਿੱਦਾਂ ਦਾ ਲੱਗਾ ਤੁਹਾਨੂੰ ਸਾਰਿਆਂ ਨੂੰ, ਫਿਰ ਆਪਾਂ ਉਸ ਹਿਸਾਬ ਨਾਲ ਉਸ ਚੀਜ਼ ਦਾ ਕੰਸੈਪਟ ਲੈ ਕੇ ਆਈਏ ਕੋਈ। ਓਕੇ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਧਾਰ ਕਾਰਡ, ਰਾਸ਼ਨ ਕਾਰਡ, ਸ਼ਨਾਖਤੀ ਕਾਰਡ, ਫਲਿੱਪਕਾਰਟ, ਮੈਮਰੀ ਕਾਰਡ, ਘਰ ਰਜਿਸਟਰੀ, ਪੈਨ ਕਾਰਡ, ਮੇਰੀ ਪਰਸਨਲ, ਸਤਿ ਸ਼੍ਰੀ ਅਕਾਲ ਆਈ ਗਏ ਨੂੰ ਕੰਪਲੀਟ ਕਰਿਓ, ਅਤੇ ਓਕੇ ਜੀ, ਚੰਗਾ, ਬਾਏ, ਟਾਟਾ।